अच्छा बुजुर्गो, यह दसो कि जदों पाकिस्तान नहीं बनया सी ते तकसीम तो पहले दे हालात, तुसी जाहिर है माशाल्लाह उस टाइम अच्छे होशोवाज सी, ते की उस टाइम हालात है सन? हालात पाकिस्तान बन तो 2 साल पहले तक तो एडे को खास खतरनाक महसूस नहीं सन होंदे। जी जी। लेकिन ज्यों ज्यों पाकिस्तान दा अनाउंसमेंट दा वक्त करीब आउंदा गया, हालात बिगड़ते गए। मुसलमान अपने थोड़ी तादाद सन और इन्हां कोल कोई असला वगैरह भी कोई नहीं सी, लेकिन हिंदू जड़े है सिख है ये मसला सन जिदे सानू बड़ियां परेशानियां फिर पैदा हुई कि असी इहदे नाल किस तरह फेस कर सकांगे। ठीक है। वो मैं अगर इजाजत होवे तो मैं तुहाडे नाल एक एक शेयर करांगा कि साढ़े एक आतिशबाज सी, गफूर ओहदा नाम सी। अच्छा। अपने फन विच बड़ा मास्टर सी। जी जी। ते ओह कहिंदा सानू कि उन्हां कोल ते बंदूकां मशीन गन्ना ते तुहाडे कोल की है, ए सोटियां कुहाड़ियां, क्या तुसीं इहदा मुकाबला कर सकोगे इहदे नाल? उन्हें क्या फिर हुण अहे हुण इस तरह करो कि नलके जिहड़े ने ये पुटो, एक नलका एक अद्धा पुटो ते मैं इहदा तुहानूं बना के दिन्ना। कोई उन्हें जनाब फिर 1.5-1.5 फुट दे पीस कटे। अच्छा। पीस कट के उहदे एक साइड ते उहदे बंद करके ते ताकि वह लीक ना होए उधरों, और उहदे नज़दीक एक सुराख बना के दिता कि इहदे विच फीता ला लो। अच्छा। फ्यूज ला लो। वो फ्यूज ला के ते उन्हें फिर बारूद बना के दिता, उहदे विच शीशा दूसरी चीज़ा अपने जिहड़ा बरादा हुंदा खरादा दा ये मिला के सानू दिता, ते ये दस्या कि इहनू इस तरह उल्टा खड़ा करके ये मसाला जिहड़ा इहनू खूब कुटो। अच्छा। जिन्ना सख्त होएगा उन्ना ये ज़्यादा इफेक्टिव होएगा। वह जनाब फिर उन्हें तजर्बा साढ़े बंदे नाल लैके दूर चले गया जंगल च, उत्थे जाके तजर्बा करके दस्या कि ऐ इहदा है जे। इतफाक नाल हुण मैं ये कि सानू जरूरत किस तरह पेश आई, तो फिर उहदा रिएक्शन की होया। साढ़े सामने साढ़े महल्ले के सामने एक पिंड सी चंदू नंगल, उत्थे सानू इतलाह मिली कि अज रात तुहाडे महल्ले दे उत्ते इत्थे इकट्ठ हो रहा वा और इन्हां तुहाडे ते हमला करना है, ते तैयार हो जाओ। ओह सिखां दा पिंड सी या हिंदुआं दा सी? सिख हिंदू मिक्स मिक्स सन। अच्छा अच्छा। ते ओह फिर अपने असीं इंतजार विच बैठे सां, साडा एक हवेली सी कच्ची, उहदे विच सारे महल्ले दे जवान जिहड़े इकट्ठे हो गए, वह जिहड़ियां बंदूकां बना के दित्तियां वह भी 3-4 लै के दे उत्थे तैयार होके बह गए। शाम नूं देखिया मगरब तो बाद ते इशा दे दरम्यान उस पिंड च बड़े नारे वजन, ते फिर सानूं ये कुछ होश आई कि वाकया कुछ होने वाला है। असी बड़े मुहतात होके बैठ गए। साढ़े उस हवेली तो बाहर तकरीबन 1 किले के फासले ते शहर के रिंग रोड बनी सी। उस असा अपने सारे साथियों को कहा भी इस रिंग रोड तो अगे नहीं जाना किसी भी, तुसी इत्थे इंतजार करो उन्हां दा। हुण वो जिसले वो रिंग रोड से आ गए, रिंग रोड क्रॉस करन लगे, ते साडे जिहड़े जवान जिहड़े इस काम लई तैन कीते सन उन्हां फ्यूज अग लाई, अग लाई ते 4 धमाके इन्ने जबरदस्त होए कि जिस तरह कोई 25 पाउंड गन जिहड़ी आ उहदा फायर हुंदा है, धड़ल धड़ल होया। और साडी असीं अखियां नाल देखिया कि वह लोग जिहड़े कि सानू मारन वास्ते आ रहे सन वह वापस एक दूसरे के उत्ते डिगदे डिगदे उत्ते पैंदे अपने वापस पिंड नूं नस गए। फिर साढ़े
ਬਜ਼ੁਰਗ ਜਿਹੜੇ ਉਹਨਾਂ ਕਿਹਾ ਸੋਚਿਆ ਜਵਾਨ ਜਿਹੜੇ ਮੁੰਡੇ ਸਨ ਉਹ ਕਹਿੰਦੇ ਸਨ ਅਸੀਂ ਇਹਨਾਂ ਦੇ ਪਿੰਡ ਸਾੜਨੇ ਆ ਚੰਨ ਨਿਕਲ ਕੇ ਅਸੀਂ ਘੱਟ ਨਹੀਂ ਆ ਅਸੀਂ ਮਰ ਜਾਵਾਂਗੇ ਲੇਕਿਨ ਬਜ਼ੁਰਗਾਂ ਕਿਹਾ ਅਕਲ ਦੇ ਕੰਮ ਲਓ ਉਹਨਾਂ ਦੇ ਨਾਲ ਹਕੂਮਤ ਏ ਤੁਹਾਡੇ ਨਾਲ ਕੌਣ ਏ ਤੁਹਾਡੇ ਨਾਲ ਕੋਈ ਨਹੀਂ ਲਿਹਾਜ਼ਾ ਇਹ ਉਹਨਾਂ ਸਲਾਹ ਬਣਾਈ ਕਿ ਸਭ ਤੋਂ ਪਹਿਲੇ ਔਰਤਾਂ ਅਤੇ ਬੱਚੇ ਜਿਹੜੇ ਆ ਉਹਨਾਂ ਦਾ ਇਨਖਲਾ ਹੋਣਾ ਜ਼ਰੂਰੀ ਹੈ ਇੱਥੋਂ ਬਾਕੀ ਫਿਰ ਜੇ ਲੜਨ ਭਿੰਡ ਦਾ ਮੌਕਾ ਆਏਗਾ ਤਾਂ ਚਲੋ ਫਿਰ ਦੇਖਿਆ ਜਾਏਗਾ ਉਹ ਇਕੱਠ ਹੋਇਆ ਸਾਰੇ ਉਹਨਾਂ ਫਿਰ ਮੇਰਾ ਵੀ ਇੰਤਖਾਬ ਉਹਦੇ ਵਿੱਚ ਜਿੰਨਾ ਪਾਕਿਸਤਾਨ 'ਚ ਸ਼ਿਫਟ ਕਰਨਾ ਸੀ ਇੰਤਖਾਬ ਮੇਰਾ ਵੀ ਹੋਇਆ ਕਿ ਤੂੰ ਵੀ ਬਈ ਜਾਣਾ ਨਾਲ ਕਿਉਂਕਿ ਇੱਧਰ ਸਾਡੀ ਰਿਸ਼ਤੇਦਾਰੀ ਸੀ ਜਸਣੀ ਵੀ ਸੀ ਹੋਰ ਵੀ ਪਿੰਡ ਸਨ ਇੱਕ ਦੋ ਉਹਨਾਂ 'ਚ ਸਾਡੀਆਂ ਰਿਸ਼ਤੇਦਾਰੀਆਂ ਸਨ ਅਤੇ ਮੈਂ ਉਹਨਾਂ ਸਾਨੂੰ ਗੱਲ ਦਿੱਤਾ ਮੇਰੇ ਨਾਲ ਮੇਰੇ ਛੋਟੇ ਭੈਣ ਭਰਾ ਸਨ ਮੇਰਾ ਵੱਡਾ ਭਰਾ ਜਿਹੜਾ ਉਹਦੇ ਬੱਚੇ ਸਨ ਅਸੀਂ ਇੱਥੇ ਆਏ ਅਸੀਂ ਆ ਕੇ ਜਿਸਲੇ ਅਸਾਂ ਬੜੀ ਮੁਸ਼ਕਲ ਨਾਲ ਆਪਣੇ ਘਰ ਤੋਂ ਆਪਣੇ ਮੁਹੱਲੇ ਤੋਂ ਨਿਕਲ ਕੇ ਅਤੇ ਜਿੱਥੇ ਸਾਡਾ ਰਕਬਾ ਸੀ ਅਸੀਂ ਉੱਥੇ ਗਏ ਪਹਿਲੇ ਉੱਥੇ ਕਿਉਂਕਿ ਆਰਮੀ ਸੀ ਅਤੇ ਇਹ ਸਾਡਾ ਸੋਚਿਆ ਇਹਨਾਂ ਬਜ਼ੁਰਗਾਂ ਨੇ ਕਿ ਇੱਥੇ ਬਲਵਾਈ ਵਗੈਰਾ ਜਿਹੜੇ ਕੋਈ ਕਾਰਵਾਈ ਨਹੀਂ ਕਰ ਸਕਦੇ ਲਹਿਜ਼ਾ ਉਹਨਾਂ ਇੱਥੇ ਇੰਤਖਾਬ ਕੀਤਾ ਵੀ ਪਹਿਲੇ ਉੱਥੇ ਜਾਓ ਉੱਥੋਂ ਫਿਰ ਡੇਰਾ ਬਾਬਾ ਨਾਨਕ ਰੇਲਵੇ ਸਟੇਸ਼ਨ ਜਿਹੜਾ ਉੱਥੇ ਜਾਓ ਉੱਥੋਂ ਫਿਰ ਰੇਲ ਦੀ ਪਟੜੀ ਪੈ ਕੇ ਅਤੇ ਸਿੱਧੇ ਤੁਸੀਂ ਰੇਲ ਦਾ ਜਿਹੜਾ ਪੁਲ ਹੈ ਦਰਿਆ ਰਾਵੀ 'ਤੇ ਉੱਥੇ ਕ੍ਰਾਸ ਕਰੋ ਜਾ ਕੇ ਉਹ ਡਬਲ ਪੁਲ ਦੇ ਮੁਤਲਕ ਵੀ ਸਾਨੂੰ ਮੈਂ ਇਹ ਕਹਾਂਗਾ ਕਿ ਉਹ ਪੁਲ ਥੱਲਿਓਂ ਦੀ ਉਹਦੇ ਰੇਲ ਚੱਲਦੀ ਸੀ ਉੱਥੋਂ ਦੀ ਜਿਹੜੀ ਆ ਉਹ ਬੱਸ ਸਰਵਿਸ ਸੀ ਅਤੇ ਅਸੀਂ ਇਹ ਕਹਿੰਦੇ ਸਾਂ ਕਿ ਵਾਕਿਆ ਕਹਿੰਦੇ ਨਹੀਂ ਸਨ ਬਲਕਿ ਹੈ ਸੀ ਕਿ ਇਹ ਪੁਲ ਜਿਹੜੇ ਇੱਧਰ ਮਸ਼ਰਕੀ ਪੰਜਾਬ ਵਿੱਚ ਮੁਸਲਮਾਨ ਸ਼ਿਫਟ ਕਰਕੇ ਆ ਰਹੇ ਸਨ ਉਹਨਾਂ ਦੇ ਵਾਸਤੇ ਇੱਕ ਨਿਸ਼ਾਨੀ ਸੀ ਇਹ ਪੁਲ ਔਰ ਜਿਹੜਾ ਕਿ ਜਿਸਲੇ ਨਵਾਜ਼ ਸ਼ਰੀਫ ਹਕੂਮਤ ਆਈ ਹੈ ਉਹਨੇ ਇਹ ਪੁਲ ਜਿਹੜਾ ਤਬਾਹ ਕਰ ਦਿੱਤਾ ਔਰ ਇਹ ਤੋੜ ਕੇ ਸਾਲ ਪਾਰੇ ਦਾ ਮਲਬਾ ਜਿਹੜਾ ਲੋਇਆ ਉਹ ਲਾਹੌਰ ਇੱਥੇ ਨਾਰੋਵਾਲ ਸਟੇਸ਼ਨ 'ਤੇ ਡੰਪ ਹੁੰਦਾ ਰਿਹਾ ਫਿਰ ਉਹ ਲਾਹੌਰ ਲੈ ਗਏ ਲਾਹੌਰ ਜਾ ਕੇ ਆਪਣੀਆਂ ਮਿੱਲਾਂ 'ਚ ਲਾਈਆਂ ਅਤੇ ਸਾਨੂੰ ਬੜਾ ਦੁੱਖ ਉਸ ਵੇਲੇ ਵੀ ਹੋਇਆ ਕਿ ਇਹ ਇੱਕ ਨਿਸ਼ਾਨੀ ਸੀ ਸਾਡੇ ਲਈ ਕਿ ਅਸੀਂ ਕਿਸ ਤਰੀਕੇ ਨਾਲ ਹਿਜਰਤ ਕਰਕੇ ਇਸ ਪੁਲ ਸਾਡੀ ਨੰਗੇ ਸਾਂ ਇਹ ਪੁਲ ਸਾਡੀ ਨਿਸ਼ਾਨੀ ਸੀ ਜਿਹੜਾ ਕਿ ਜ਼ਾਲਮ ਨੇ ਤਬਾਹ ਬਰਬਾਦ ਕਰ ਛੱਡਿਆ ਸਾਨੂੰ ਇਸਦਾ ਬੜਾ ਦੁੱਖ ਸੀ ਤੁਸੀਂ ਫਿਰ ਜਦੋਂ ਚੱਲੇ ਸੀ ਤੇ ਉਹ ਪੁਲ ਦੇ ਜ਼ਰੀਏ ਫਿਰ ਤੁਸੀਂ ਕ੍ਰੋਸ ਕੀਤਾ ਸੀ ਹਾਂ ਪੁਲ ਦੇ ਜ਼ਰੀਏ ਅਸੀਂ ਕ੍ਰੋਸ ਕਰਕੇ ਤੇ ਸਾਹਮਣੇ ਪਿੰਡ ਸੀ ਮਿਆਦੀਆਂ ਉਹ ਮਿਆਦੀਆਂ ਦੇ ਲੋਕਾਂ ਨੂੰ ਬੜਾ ਉਹ ਪਰੇਸ਼ਾਨ ਹੋਏ ਕਿ ਇਹ ਇੰਨੇ ਵੱਡੇ ਇੰਨੀ ਦੁਨੀਆ ਜਿਹੜੀ ਹੈ ਇਹ ਦਿਲ ਪੁਲ ਕ੍ਰੋਸ ਕਰਕੇ ਆ ਰਹੇ ਨੇ ਕੀ ਗੱਲ ਹੈ ਕਿਉਂ ਆ ਰਹੇ ਨੇ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਇੱਧਰ ਇਸ ਪੰਜਾਬ ਵਿੱਚ ਕੀ ਕੁਛ ਹੋ ਰਿਹਾ ਡੇਰਾ ਬਾਬਾ ਨਾਨਕ 'ਚ ਕੀ ਹੋ ਰਿਹਾ ਕਤਲੋ ਆਮ ਹੋ ਰਹੀ ਹੈ ਦੁਕਾਨਾਂ ਲੁੱਟੀਆਂ ਜਾ ਰਹੀਆਂ ਨੇ ਘਰ ਲੁੱਟੇ ਜਾ ਰਹੇ ਨੇ ਉਹਨਾਂ ਨੂੰ ਨਹੀਂ ਸੀ ਉਹ ਬੇਖਬਰ ਸਨ ਉਹ ਖੈਰ ਅਸੀਂ ਜਿਸਲੇ ਉੱਥੇ ਉਹਨਾਂ ਦੇ ਗਏ ਪਿੰਡ ਅਤੇ ਉਹਨਾਂ ਸਾਡੀ ਕਿਹੜੇ ਪਿੰਡ ਗਏ ਉਹ ਪਹਿਲੇ ਮਿਆਦੀਆਂ ਦਰਿਆ ਪੁਲ ਦੇ ਸਾਹਮਣੇ ਉਹ ਪੁਲ ਬਿਲਕੁਲ ਪੁਲ ਦੇ ਸਾਹਮਣੇ ਠੀਕ ਹੈ ਉੱਥੇ ਸਾਡੇ ਉਹਨਾਂ ਚਲੋ ਜੋ ਕੁਛ ਉਹਨਾਂ ਦੇ ਬੱਸ 'ਤੇ ਹੈ ਸੀ ਸਾਡੀ ਆਓ ਭਗਤ ਕੀਤੀ ਲੱਸੀ ਪਾਣੀ ਸ਼ੱਕਰ ਲੈ ਕੇ ਚਾਟੀਆਂ 'ਚ ਉਹ ਘੋਲ ਕੇ ਅਤੇ ਸਾਰੇ ਬੰਦੇ ਜਿੰਨੇ ਲੈ ਵੀ ਪੀਓ ਕਿਉਂਕਿ ਇਹ ਸਫ਼ਰ ਅਸੀਂ ਆਪਣੇ ਮੁਹੱਲੇ ਤੋਂ ਲੈ ਕੇ ਅਸੀਂ 11-12 ਵਜੇ ਤੁਰੇ ਸਾਂ ਆਪਣੇ ਮੁਹੱਲੇ 'ਚੋਂ
ਤੇ ਅਸੀਂ ਪੁਲ ਤੇ ਪਹੁੰਚੇ ਸਨ ਜਦੋਂ ਰੋਸ਼ਨੀ ਹੋ ਗਈ, ਜਦੋਂ ਅਜ਼ਾਨਾਂ ਹੋ ਰਹੀਆਂ ਸਨ ਅਸੀਂ ਉਸ ਵੇਲੇ ਪੁਲ ਤੇ। ਤੁਸੀਂ ਅੰਦਾਜ਼ਾ ਲਾਓਗੇ ਕਿੰਨਾ ਕੁ ਚੱਕਰ ਅਸੀਂ ਕੱਟ ਕੇ ਆਏ ਸਾਂ। ਅਗਰ ਸਿੱਧਾ ਆਉਂਦੇ ਤੇ 1.5 ਕਿਲੋਮੀਟਰ ਦਾ ਤੋਂ ਜ਼ਿਆਦਾ ਹੈ ਸੀ ਫਾਸਲਾ, ਲੇਕਿਨ ਖਤਰਾਤ ਦੀ ਵਜ੍ਹਾ ਨਾਲ ਸਾਨੂੰ ਚੱਕਰ ਕੱਟ ਕੇ ਆਉਣਾ ਪਿਆ। ਖੈਰ ਖਰੀਅਤ ਨਾਲ ਪਹੁੰਚ ਗਏ ਫਿਰ? ਹਾਂ, ਸਾਡੇ ਬਿਲਕੁਲ ਅਸੀਂ ਸਾਡੇ ਨਾਲ ਕੋਈ ਮਜ਼ਾਮਤ ਨਹੀਂ ਹੋਈ ਕਿਸੇ ਦੀ। ਰਾਤ ਦਾ ਵਕਤ ਸੀ ਨਾ, ਰਾਤ ਦਾ ਵਕਤ ਸੀ ਨਾ, ਦਿਨ ਚੜ੍ਹ ਆਇਆ ਪੁਲ ਦੇ ਉੱਤੇ ਜਿਸ ਵੇਲੇ ਆਏ ਹਾਂ ਉਦੋਂ ਫਸਟ ਲਾਈਟ ਜਿਹਨੂੰ ਕਹਿੰਦੇ ਹੋ ਤੁਸੀਂ, ਠੀਕ ਹੈ, ਕਿ ਰੋਸ਼ਨੀ ਹੋ ਗਈ ਸੀ। ਅੱਛਾ ਅੱਛਾ, ਤੇ ਉੱਥੇ ਤੁਹਾਡੇ ਜਿਹੜਾ ਤੁਹਾਡਾ ਪਿੰਡ ਸੀ ਉਹਦੇ ਵਿੱਚ ਕੋਈ ਹੈਗੇ ਸਨ ਹਿੰਦੂ ਸਿੱਖ ਵਗੈਰਾ ਜਾਂ ਤੁਹਾਡਾ ਪੂਰਾ ਮੁਸਲਮਾਨਾਂ ਦਾ? ਨਹੀਂ ਜੀ, ਉਹ ਮਿਕਸ ਸੀ। ਅੱਛਾ, ਮਿਕਸ ਸੀ। ਸਾਡੇ ਮੁਸਲਮਾਨਾਂ ਦੇ ਮੱਲੇ ਇਲਾਦਾ ਸਨ, ਸਿੱਖਾਂ ਹਿੰਦੂਆਂ ਦੇ ਇਲਾਦਾ ਸਨ। ਅੱਛਾ ਅੱਛਾ, ਹਾਂਜੀ, ਠੀਕ ਹੋ ਗਈ। ਤੇ ਆਪਸ ਵਿੱਚ ਰਹਿੰਦੇ ਠੀਕ ਹੀ ਗਏ ਸਨ? ਹਾਂ, ਬਿਲਕੁਲ ਠੀਕ ਠਾਕ ਸਨ, ਬਲਕਿ ਅਸੀਂ ਮੇਰੇ ਨਾਲ ਪੜ੍ਹਦੇ ਸਨ ਆਪਣੇ, ਹੁਣ ਸਿੱਖਾਂ ਦੇ ਬੱਚੇ ਵੀ ਹਿੰਦੂਆਂ ਦੇ ਵੀ ਪੜ੍ਹਦੇ ਸਨ ਅਸਾਂ। ਉਸ ਵੇਲੇ ਇਤਨੀ ਜ਼ਿਆਦਾ ਫਰਿਕਸ਼ਨ ਨਹੀਂ ਸੀ ਜਿੰਨੀ ਸਨ ਪਾਰਟੀਸ਼ਨ ਤੋਂ 6 ਮਹੀਨੇ ਪਹਿਲੇ ਜਿੰਨੇ ਸ਼ੁਰੂ ਹੋਈ ਹੈ। ਮੈਂ ਅਰਜ਼ ਕਰਨਾ ਕਿ ਮੈਂ ਅੰਮ੍ਰਿਤਸਰ 1 ਮਾਰਚ ਨੂੰ ਅੱਗ ਲੱਗੀ ਸੀ ਔਰ ਮੈਂ ਉੱਥੇ ਕੋਈ ਆਪਣੇ ਫਤਿਹਗੜ੍ਹ ਚੂੜੀਆਂ ਇੱਕ ਪਿੰਡ ਹੈ ਉੱਥੇ ਮੈਂ ਗਿਆ ਅਤੇ ਉੱਥੋਂ ਰਾਤ ਸਾਫ਼ ਲੱਭਦਾ ਸੀ, ਅੱਗ ਲੱਗ ਗਈ ਅੰਮ੍ਰਿਤਸਰ, ਅੱਗ ਲੱਗੀ ਨਜ਼ਰ ਆ ਰਹੀ ਸੀ, ਅੰਮ੍ਰਿਤਸਰ ਲੜਾਈ ਸ਼ੁਰੂ ਹੋ ਗਈ ਸੀ। ਨਹੀਂ ਤੇ ਤੁਸੀਂ ਜਦੋਂ ਸਕੂਲ ਵਿੱਚ ਤੁਹਾਡੇ ਨਾਲ ਜਿਹੜੇ ਦੋਸਤ ਤੁਹਾਡੇ ਹੁੰਦੇ ਸਨ ਉਹਨਾਂ 'ਚੋਂ ਕੋਈ ਤੁਹਾਨੂੰ ਯਾਦ ਹੈ, ਤੁਹਾਡੇ ਕਿਸੇ ਦੋਸਤ ਦਾ ਜਿਹੜਾ ਹਿੰਦੂ ਸਿੱਖ ਹੋਵੇ, ਨਾਮ ਕੋਈ ਯਾਦ ਹੈ ਤੁਹਾਨੂੰ? ਨਾਂ ਉਹ ਸਿੱਖ ਮੁੰਡੇ ਹੀ ਹੈ ਸਨ ਮੇਰੇ ਕੁਲੀ, ਇੱਕ ਦਾ ਨਾਂ ਨਰਿੰਜਨ ਸਿੰਘ ਸੀ, ਇੱਕ ਦਾ ਨਾਂ ਜੇਨ, ਜੋ ਨਾਂ ਨਿਕਲ ਜਾਂਦੇ ਨੇ, ਮੰਗਲ ਸਿੰਘ ਸੀ। ਮੰਗਲ ਸਿੰਘ ਉਹ ਅਸੀਂ ਇਕੱਠੇ ਪੜ੍ਹਦੇ ਸਾਂ, ਮਿਡਲ ਸਕੂਲ ਸੀ ਉਦੋਂ, ਮਿਡਲ ਸਕੂਲ 'ਚ ਇਕੱਠੇ ਪੜ੍ਹਦੇ ਸਾਂ ਅਤੇ ਉਦੋਂ ਮੇਰੇ ਵਾਲਦ ਉੱਧਰ ਮੁਲਾਜ਼ਮ ਸਨ। ਅੱਛਾ, ਅਤੇ ਉਹ ਜਿਸ ਅਸੀਂ ਪਿੰਡ 'ਚ ਰਹਿੰਦੇ ਸਾਂ ਉਹ ਕੋਈ ਸਕੂਲ ਤੋਂ ਕੋ 1.25 ਕਿਲੋਮੀਟਰ ਦੂਰ ਸੀ। ਗਰਮੀਆਂ ਦੇ ਦਿਨ ਹੋਣੇ, ਅਸਾਂ ਜਿਸ ਵੇਲੇ ਲੰਘ ਕੇ ਆਉਣਾ ਉਹਨਾਂ ਦੇ ਮੰਗਲ ਸਿੰਘ ਦੇ ਘਰ ਦੇ ਸਾਹਮਣੇ ਉਹਦੀ ਲੰਘ ਕੇ ਆਉਣਾ ਅਤੇ ਉਹਦੀ ਮਾਂ ਖਲੋਤੀ ਹੋਣੀ ਅਤੇ ਸਾਨੂੰ ਵੇਖ ਕੇ ਅਤੇ ਕਹਿਣਾ ਮੈਂ ਤੁਹਾਨੂੰ ਜਾਣ ਨਹੀਂ ਦੇਣਾ, ਇਹ ਬੈਠ ਕੇ ਚਲੋ ਜਾ ਕੇ ਲੇਟ ਜਾਓ। ਉਸ ਜ਼ਮਾਨੇ 'ਚ ਮਿਸਰੀ ਹੁੰਦੀ ਸੀ ਇੱਕ ਚੀਨੀ ਦੀ, ਉਹ ਅਮੂਮਨ ਸ਼ਰਬਤ ਉਹਦਾ ਮਸ ਲੋਕ ਕਹਿੰਦੇ ਹੁੰਦੇ, ਖੁਸ਼ ਹੋ ਕੇ ਪੀਂਦੇ ਸਨ ਕਿ ਕਿਉਂਕਿ ਉਹ ਸ਼ਰਬਤ ਕਹਿੰਦੇ ਸਨ ਠੰਡਾ ਹੁੰਦਾ। ਤੇ ਉਹਦੀ ਮਾਂ, ਉਹਨੇ ਕਹਿਣਾ ਅੰਦਰ ਸੌਂ ਜਾਓ ਜਾ ਕੇ, ਮੈਂ ਪਾਣੀ ਬਣਾ ਕੇ ਲਿਆਉਂਦੀ ਹਾਂ। ਉਹਨੇ ਸਾਡੇ ਲਈ ਐਡਾ ਵੱਡਾ ਗਲਾਸ ਭਰਿਆ ਹੋਣਾ ਪਾਣੀ ਸ਼ਰਬਤ ਦਾ ਬਣਾ ਕੇ, ਕਹਿਣਾ ਸਾਰਾ ਪੀ ਲਓ, ਸਾਰਾ ਪੀਓ ਅਤੇ ਸੌਂ ਜਾਓ, 4 ਵਜੇ ਤੋਂ ਪਹਿਲੇ ਨਹੀਂ ਉੱਠਣਾ ਇੱਥੋਂ, ਨਹੀਂ ਜਾਣਾ ਤੁਸੀਂ ਪਿੰਡ ਨੂੰ। ਇਸ ਤਰ੍ਹਾਂ ਬੜਾ ਅੱਛਾ ਮਾਹੌਲ ਸੀ, ਲੇਕਿਨ ਇਸ ਜਿਉਂ ਜਿਉਂ ਵਕਤ ਗੁਜ਼ਰਦਾ ਗਿਆ, ਪਾਕਿਸਤਾਨ ਦਾ ਅਨਾਊਂਸਮੈਂਟ ਦਾ ਵਕਤ ਕਰੀਬ ਆਇਆ, ਹਾਲਾਤ ਜ਼ਿਆਦਾ ਜ਼ਿਆਦਾ ਖਰਾਬ ਹੁੰਦੇ ਗਏ। ਉਹੀ ਹਮਸਾਏ ਜਿਹੜੇ ਪਹਿਲੇ ਨੋਰਮਲ ਸਨ ਉਹੀ ਖਰਾਬੀਆਂ। ਉਹ ਮੈਂ ਹੁਣ ਇੱਥੇ ਇੱਕ ਚੀਜ਼ ਤੁਹਾਡੇ ਹੋਰ ਮੈਂ ਗੋਸ਼ ਗੁਜ਼ਾਰਿਸ਼ ਕਰ ਦੇਣਾ ਕਿ ਡੇਰਾ ਬਾਬਾ ਨਾਨਕ ਜਾਂ ਜ਼ਿਲ੍ਹਾ ਗੁਰਦਾਸਪੁਰ ਜਿਹੜਾ ਹੈ ਇਹ ਪਾਕਿਸਤਾਨ ਵਿੱਚ ਸਨ ਜਿਹੜਾ 6 ਜੂਨ ਸਨ 47 ਜਿਹਾ ਅਨਾਊਂਸਮੈਂਟ ਸੀ, ਉਹਦੇ ਵਿੱਚ ਗੁਰਦਾਸਪੁਰ ਜ਼ਿਲ੍ਹਾ ਜਿਹੜਾ ਪਾਕਿਸਤਾਨ ਦਾ ਹਿੱਸਾ ਸੀ, ਲੇਕਿਨ ਹਿੰਦੂ ਬਣੀਏ ਜਿਹੜੇ ਉਹ ਬਹੁਤ ਮੱਕਾਰ ਹੁਸ਼ਿਆਰ ਸਨ, ਕਾਇਦੇ ਆਜ਼ਮ ਇਕੱਲਾ ਹੀ ਸੀ, ਇਹਦੇ ਨਾਲ ਕੋਈ ਇਹਦੇ ਵੱਡੇ ਸਿਆਸਤਦਾਨ ਨਹੀਂ ਸਨ ਕੋਈ ਜਿਹੜੇ ਆਉਣ ਵਾਲੇ ਵਕਤ ਨੂੰ ਸਮਝਦੇ। ਇਹਨਾਂ ਅੰਗਰੇਜ਼ਾਂ ਨਾਲ ਮਿਲ ਕੇ ਰੈਡਕਲਿਫ ਅਤੇ ਲਾਰਡ ਮਾਊਂਟਬੈਟਨ ਇਹਨਾਂ ਨਾਲ ਮਿਲ ਕੇ ਗੁਰਦਾਸਪੁਰ ਜਿਹੜਾ
ਉਹ ਹਿੰਦੁਸਤਾਨ ਦਾ ਐਲਾਨ ਕਰ ਦਿੱਤਾ ਅਤੇ ਤਹਿਸੀਲ ਸ਼ਗਨਗੜ੍ਹ ਜਿਹੜੀ ਹੈ ਇਹ ਗੁਰਦਾਸਪੁਰ ਦੀ ਤਹਿਸੀਲ ਸੀ ਉਹ ਪਾਕਿਸਤਾਨ ਨੂੰ ਦਿੱਤੀ ਕਿ ਪਾਕਿਸਤਾਨ 'ਚ ਇਹਦਾ ਗੁਰਦਾਸਪੁਰ ਦਾ ਹਿੱਸਾ ਸ਼ਗਨਗੜ੍ਹ ਜਿਹੜਾ ਉਹ ਪਾਕਿਸਤਾਨ 'ਚ ਅਤੇ ਬਾਕੀ ਗੁਰਦਾਸਪੁਰ ਜਿਹੜਾ ਉਹ ਹਿੰਦੁਸਤਾਨ ਦਾ ਹਿੱਸਾ ਹੈ। ਸਹੀ ਸਹੀ ਠੀਕ ਹੋ ਗਿਆ। ਅਤੇ ਤੁਸੀਂ ਮੈਟ੍ਰਿਕ ਕਿਸ ਕਿਹੜੇ ਸਨ 'ਚ ਕੀਤਾ ਸੀ? ਮੈਂ ਸੰਨ 46 'ਚ। ਸੰਨ 46 'ਚ ਤੁਸੀਂ ਮੈਟ੍ਰਿਕ ਕਰ ਲਿਆ ਸੀ? ਹਾਂਜੀ, ਮੈਂ ਰਾਮਦਾਸ ਰਾਮਦਾਸ ਪਿੰਡ ਦਰਿਆ ਦੇ ਨਾਲ ਹੀ ਉਹ ਵੀ ਜਿਹੜੀ ਡੇਰੇ ਬਾਬਾ ਨਾਨਕ ਤੋਂ ਅੰਮ੍ਰਿਤਸਰ ਨੂੰ ਸੜਕ ਜਾਂਦੀ ਇਹਦੇ ਉੱਤੇ ਸੀ ਅਤੇ ਉੱਥੇ ਖਾਲਸਾ ਹੀ ਸਕੂਲ ਸੀ ਜਿੱਥੋਂ ਮੈਂ ਆਪਣੇ ਮੈਟ੍ਰਿਕ ਕੀਤਾ ਸੀ। ਅਤੇ ਵੈਸੇ ਮੈਂ ਹੁਣ ਵੀ ਕਦੇ ਸਿੱਖ ਕੋਈ ਮਿਲੇ ਨਾ, ਮੈਂ ਕਹਿੰਦਾ ਮੈਨੂੰ ਤੁਹਾਡੇ ਸਿੱਖ ਮਜ਼ਹਬ ਦੇ ਮੁਤਲਕ ਤੁਹਾਨੂੰ ਇੰਨਾ ਵਾਕਫੀ ਤਾਂ ਨਹੀਂ ਹੈ ਜਿੰਨੀ ਮੈਨੂੰ ਹੈ। ਜ਼ਾਹਿਰ ਹੈ ਤੁਹਾਡਾ ਤੇ ਉਹ ਇਦਾਰਾ ਜਿਹੜਾ ਉਹਦਾ ਨਾਂ ਹੀ ਖਾਲਸਾ ਸਕੂਲ ਹੈਗਾ ਸੀ। ਖਾਲਸਾ ਸਕੂਲ ਸੀ ਹਾਂਜੀ ਬਿਲਕੁਲ ਠੀਕ। ਅਤੇ ਇਹ ਹੁਣ ਵੀ ਇਹ ਜਦੋਂ ਇਹ ਜਿਹੜਾ ਇਹਨਾਂ ਡੇਰਾ ਬਾਬਾ ਨਾਨਕ ਨੂੰ ਪੁੱਲ ਬਣਾ ਕੇ ਅਤੇ ਇਹਨਾਂ ਸਿੱਖਾਂ ਨੂੰ ਫੈਸਿਲਿਟੀ ਦਿੱਤੀ ਹੈ ਅਤੇ ਮੈਂ ਇੱਕ ਦਿਨ ਕਿਹਾ ਸੀ ਉੱਥੇ ਜਿਹੜੀ ਉਹ ਉਹਨਾਂ ਦਾ ਸਰਦਾਰ ਹੈ ਸੀ, ਮੈਂ ਕਿਹਾ ਗੱਲ ਸੁਣੋ ਤੁਸਾਂ ਮਫਾਦ ਲੈ ਲਿਆ ਅਤੇ ਸਾਡੇ ਸਾਹਮਣੇ ਸਾਡਾ ਘਰ ਹੈ ਡੇਰਾ ਬਾਬਾ ਨਾਨਕ। ਉੱਥੇ ਸਿਚੁਏਸ਼ਨ ਇਸ ਤਰ੍ਹਾਂ ਆ ਕਿ ਤਹਿਸੀਲ ਸ਼ਗਨਗੜ੍ਹ ਜਿਹੜੀ ਹੈ ਇਹਦਾ ਰਕਬਾ ਦਰਿਆ ਦੇ ਨੇ ਬਿਲਕੁਲ ਡੇਰਾ ਬਾਬਾ ਨਾਨਕ ਦੇ ਥੱਲੇ ਕਦਮਾਂ ਦੇ ਥੱਲੇ ਤੱਕ ਸੀ। ਯਾਨੀ ਜਿਹੜੀ ਗੌਰਮੈਂਟ ਹਾਈ ਸਕੂਲ ਡੇਰਾ ਬਾਬਾ ਨਾਨਕ ਹੈ ਉਸਦੀ ਜਿਹੜੀ ਗਰਾਊਂਡ ਸੀ ਉਹ ਤਹਿਸੀਲ ਸ਼ਗਨਗੜ੍ਹ ਦੇ ਏਰੀਏ 'ਚ ਸੀ ਅਤੇ ਉਹ ਇਸ ਲਿਹਾਜ਼ ਨਾਲ ਸਾਡਾ ਬਿਲਕੁਲ ਯਾਨੀ ਅਖੀਰ ਤੱਕ ਸਾਡਾ ਉੱਥੇ ਤੱਕ ਅਪਰੋਚ ਅਸੀਂ ਜਾ ਸਕਦੇ ਸਾਂ ਲੇਕਿਨ ਅਸੀਂ ਜਾ ਨਹੀਂ ਸਕਦੇ। ਤੁਹਾਨੂੰ ਫੈਸਿਲਿਟੀ ਮਿਲ ਗਈ ਹੈ, ਸਾਨੂੰ ਫੈਸਿਲਿਟੀ ਨਹੀਂ ਮਿਲੀ ਔਰ ਨਾ ਮਿਲਣੀ ਆਏ। ਚਲੋ ਜੀ, ਹੋਰ ਕੋਈ ਤੁਹਾਡੇ ਜ਼ਿਹਨ 'ਚ ਅਗਰ ਕੋਈ ਯਾਦਾਸ਼ਤ ਹੈਗੀ ਹੈ ਪੁਰਾਣੀ ਤੁਹਾਡੀ, ਫਿਰ ਤੁਸੀਂ ਉੱਥੋਂ ਜਦੋਂ ਇੱਥੇ ਆ ਗਏ ਇੱਥੇ ਆ ਕੇ ਕਿਸ ਤਰ੍ਹਾਂ ਲਾਈਫ ਆਪਣੀ ਸ਼ੁਰੂ ਕੀਤੀ? ਮਤਲਬ ਲਾਈਫ ਇਸ ਤਰ੍ਹਾਂ ਜੀ ਕਿ ਇਹ ਵੀ ਬੜੀ ਕੋਈ ਟੀਡੀਐਸ ਜਿਹੀ ਹੈ ਕਹਾਣੀ ਕਿ ਮੈਂ ਬਚਪਨ ਤੋਂ ਹੀ ਹਰਾਮ ਹਲਾਲ ਦੀ ਤਮੀਜ਼ ਮੇਰੇ ਅੰਦਰ ਅੱਲਾਹ ਨੇ ਰੱਖੀ ਸੀ। ਮੇਰਾ ਵੱਡਾ ਭਰਾ ਜਿਹੜਾ ਉਹ ਗੁਰਦੌਰ ਸੀ, ਉਹ ਕਰਦਾ ਸੀ ਜੋ ਕੁਝ ਕਰਦੇ ਨੇ ਲੋਕ ਹਰਾਮ। ਜਦੋਂ ਪਾਕਿਸਤਾਨ ਬਣ ਗਿਆ ਇੱਥੇ ਬੈਠੇ ਮੈਨੂੰ ਸਿਵਲ ਵਿੱਚ ਮੈਂ ਕੋਈ ਜਾਬ ਤਲਾਸ਼ ਕੀਤਾ ਨਾ ਹੋਇਆ ਅਤੇ ਦੂਸਰੇ ਮੇਰਾ ਦਿਲ ਵੀ ਨਹੀਂ ਸੀ ਮੰਨਦਾ ਅਤੇ ਉਹ ਮੇਰਾ ਵੱਡਾ ਭਰਾ ਜਿਹੜਾ ਉਹ ਇੱਕ ਦਿਨ ਮੇਰੇ ਵਾਲਾ ਨੂੰ ਕਹਿੰਦਾ ਇਹ ਵਿਹਲੀਆਂ ਖਾਣ ਹੋ ਰਿਹਾ ਇਹਨੂੰ ਕੀ ਲੋੜ ਹੈ ਨੌਕਰੀਆਂ ਕਰਨ ਦੀ। ਮੇਰੇ ਦਿਲ 'ਤੇ ਚੋਟ ਲੱਗੀ, ਨਾ ਕੰਬਲ ਮੋਢੇ 'ਤੇ ਰੱਖਿਆ ਨਾ ਲਾਉਣ ਤੁਰ ਗਿਆ। ਉੱਥੇ ਜਾ ਕੇ ਕੁਛ ਸਿਆਣੇ ਬੰਦੇ ਜਿਨ੍ਹਾਂ ਨਾਲ ਗੱਲਬਾਤ ਹੋਈ ਉਹਨਾਂ ਕਿਹਾ ਬੇਟਾ ਤੂੰ ਮੈਟ੍ਰਿਕ ਆਇਆ ਅਤੇ ਪਹਿਲੇ ਤੇਰੇ ਕੋਲ ਸਨਦ ਹੋਣੀ ਚਾਹੀਦੀ ਹੈ। ਅਤੇ ਮੈਂ ਕਿਹਾ ਬਾਬਾ ਮੈਂ ਤਾਂ ਸਨਦ ਹੁਣ ਕਿੱਥੋਂ ਲਵਾਂ, ਉਹ ਸਕੂਲ 'ਤੇ ਰਹਿ ਗਏ ਉੱਧਰ। ਤੋ ਕਹਿੰਦੇ ਕੋਈ ਗੱਲ ਨਹੀਂ, ਇੱਥੇ ਉਦੋਂ ਪੰਜਾਬ ਜਿਹੜੇ ਮੈਟ੍ਰਿਕ ਦੇ ਇਮਤਿਹਾਨ ਹੈ ਪੰਜਾਬ ਯੂਨੀਵਰਸਿਟੀ ਕੰਡਕਟ ਕਰਦੀ ਸੀ। ਮੈਨੂੰ ਕਹਿੰਦਾ ਪੰਜਾਬ ਯੂਨੀਵਰਸਿਟੀ 'ਚ ਜਾਓ ਉੱਥੇ ਸ਼ੋਭਾ ਬਣਿਆ ਆ ਕਿ ਜਿਹੜੇ ਰਿਫਿਊਜੀ ਆਏ ਨੇ ਜਿਹਨਾਂ ਨੇ ਸੰਦਾਂ ਲੈਣੀਆਂ ਉੱਥੇ ਜਾਣ। ਮੈਂ ਚਲੇ ਗਿਆ, ਮੈਂ ਜਾ ਕੇ ਦੱਸਿਆ, ਉਹਨਾਂ ਕਿਹਾ ਅੱਛਾ ਇਹ ਫਾਰਮ ਲਓ ਉੱਥੇ ਮੁਕੰਮਲ ਕਰਕੇ ਦਿਓ। ਉਹਦੇ ਵਿੱਚ ਲਿਖਿਆ ਸੀ ਕਿ ਇੱਕ ਤਸਦੀਕ ਵੈਰੀਫਾਈ ਜਿਹੜਾ ਉਹ ਫਸਟ ਕਲਾਸ ਮਜਿਸਟਰੇਟ ਦੇ ਬਰਾਬਰ ਜਿਹੜਾ ਅਫਸਰ ਹੈ ਉਹ ਤਸਦੀਕ ਕਰ ਸਕਦਾ। ਅਤੇ ਮੈਂ ਗਿਆ ਵੀ ਹੁਣ ਮੈਂ ਫਸਟ ਕਲਾਸ ਮਜਿਸਟਰੇਟ ਨੂੰ ਕਿੱਥੋਂ ਲੱਭਾਂ, ਮੇਰਾ ਕੌਣ ਹੈ ਫਸਟ ਕਲਾਸ ਮਜਿਸਟਰੇਟ? ਤੋ ਬਾਬਾ ਚਪੜਾਸੀ ਸੀ ਜਿਹੜਾ ਉੱਥੇ ਯੂਨੀਵਰਸਿਟੀ 'ਚ, ਉਹ ਮੈਨੂੰ ਕਹਿੰਦਾ ਹੈ ਪ੍ਰੋਫੈਸਰ ਹੈ ਅਤੇ ਇਹਨੂੰ ਕੋ ਦਫ਼ਰ ਕਰਦੇ। ਮੈਂ ਅੱਛਾ
मैं गया अंदर, सलामुअलैकुम। वालेकुम सलाम। हाँ भाई क्या बात है, मैं फार्म अगे रखता, फार्म अगे रखता तो कहता भाई मैं कैसे वेरीफाई कर दूँ, मैं आपको नहीं जानता। तो मैं क्या, बिल्कुल सही है जी, आप मुझे नहीं जानते, मेरा कोई राइट भी नहीं है, दबाव भी नहीं है कि आप ज़रूर टेस्ट करें। मैं आपसे सिर्फ एक रिक्वेस्ट करता हूँ कि तवक्कल बर खुदा दस कर दें, वरना मेरा कोई जोर नहीं है। उसने कहा अच्छा लो फिर, ये तवक्कल बर खुदा ये लो, मुझे दस कर दिए। फॉर्म जमा कराया तो मुझे कल आके सनद ले जाना। अगले दिन मैं गया, जाके सनद ले ली, सनद ले ली तो अब बहुत ज़्यादा फिक्र हो गया कि अगे तो सनद नहीं सी, तो ये मेरे को है सी भाई सनद मिलेगी तो फिर कि लगेगी नौकरी, तो हूँ कितने, हूँ दिते सनद हाथ में। मार रोड लाहौर उत्ते उदो रिक्रूट आर्मी रिक्रूटिंग ऑफिस होंदा सी, मैं बड़ा परेशानी की हालत सिर सुटिया तो मैं जा रहा। उस जमाने जेडे आर्मी रिक्रूटिंग ऑफिस होंगे सन, इन्होंने हाकर होंगे सन। वो जिसले मैं वो बराबर आया तो हाकर मैं देख के तो कहता क्यों भाई भर्ती होना ही। मैं दे वाल देखा तो बोर्ड नज़र आया आर्मी रिक्रूटिंग ऑफिस। मैं फिर अंदर चले गया, उन्हें कहा कि क्लर्क की वैकेंसी है तो EMA च कोयटे जाना पेगा। मैं यार जैसे कोयटे छड़ के उदो भी गांव कर लेगा तुर जाऊंगा। सटका दी दिल ते जी जी, कुदरत दे काम देखो, ओहो ही राह पाउंदा है, ओहो ही राह दसदा है। मेडिकल वास्ते उन्हें कहा कि डॉक्टर आएगा, मेडिकल होएगी तो फिर तुहानू कर लांगे। अच्छा अच्छा। मेडिकल वास्ते तकरीबन 100 तो ज्यादा कैंडिडेट है। डॉक्टर आया, वो जनाब मेडिकल शुरू की थी, जेड़ा बंदा जाए रिजेक्ट, जेड़ा बंदा जाए रिजेक्ट, जड़ा बंदा जाए रिजेक्ट। सिर्फ ओदे इन्हें 100 तो उत्ते बंदा जड़ा एदे विचो सिर्फ 2 बंदे साडे उन्हें रखे, एक बंदा मिलिट्री पुलिस में चला गया, तो मैं EME क्लर्क भर्ती हो गए, तो मैं कोयटे चले गए। एक कुदरत दा सी सारा जी जी जी। फिर तुसी किन्ना अरसा इहदे च रहे हो? मैं आर्मी च 15 साल सर्विस की थी। अच्छा, अच्छा, अच्छा। मैं आर्मी च भी हफ्ता आ गया था। मैं समझदा कि मेरी शादी भी हो गई फिर रोचरा नू। अच्छा। मैं अपना काम जेड़ा है रात भी मैनू करना पिया तो मैं कीता। जी जी। मेरी बीवी मेरे नाल सी तो कहती सी इत्थे उत्थे क्लर्क भी तकरीबन 100 तो उत्थे क्लर्क सी रिकॉर्ड विच। जी जी। मैं कहते बहू जिन्हें है ने तो कोई नहीं कम करते रात, तुम कम लिया के रात करते। मैं मेरी ड्यूटी है, मेरे काम जिम्मे लाया गया, मैं ही करना है। तो मैं ओ, मेरे अपने इस सिलसिले में मेरा जहन जरा बदसन थोड़ा जहा हो गया कि साडा टाइम जिहड़ा है बुक है, असी इहदा मुआवजा लैने आ। ते असी अगर पूरी सर्विस ना देईए ते गल कोई नहीं। कुदरत दा ये हिसाब सी कि मैं पढ़ता पढ़ता एक किताब पढ़ना कि रोजी
सवाए जराए ते बाकी किते 100% हलाल नहीं है। वो जेन बैठ गए। मैं फिर 15 साल सर्विस हो गई, पेंशनेबल फौज में 15 साल तो बाद पेंशन ले सकते हो तुम। मैं पेंशन मिली किन्ने साल? 63 में। अच्छा, मार्च 63 बस उदों का पेंशन लैन दिया ना। सही मोजा। सही सही। पाकिस्तान जो दुआ पाकिस्तान देखो जी, दुआवां पाकिस्तान नहीं, पाकिस्तान सब मेरी जान है। माशाल्लाह, वाह, पाकिस्तान मेरी जान है। माशाल्लाह, बड़ी बात है। दुख वेखे ने जी, बिल्कुल ए दुख तकलीफां बोल दी। बिल्कुल बिल्कुल, कोई शक नहीं। मैं हुण भी कश्मीर च की कुछ हो रहा, मैं अल्लाह के दुआ करना या अल्लाह उन्होंने आजादी दे, नहीं तो उन्होंने आजाद होंगे मनु उस वक्त तक रख। मैं उन्होंने आजाद होंगे वेखना चाहना। इंशाल्लाह इंशाल्लाह इंशाल्लाह। दुआ फरमाओ तुम। अल्लाह ताला है, पता नहीं साडी गुनाहगारां दी दुआवां कबूल नहीं सुनता या की वजह, ये उहो ही जानता जो कुछ उत्थे कतलो आम हो रहा, जो इस पाकिस्तान जो होया 1947 ओदे नो भी ज्यादा कुछ हो रहा उत्थे। अल्लाह ही है, उन्हां ते अपनी मेहरबानी करे, फजलो करम करे। तुसी की समझदे हो कि पाकिस्तान बनण दा जिहड़ा फैसला सी कायदे आजम दा ओ ठीक रहा है या उस तो पहले जेड़े सिम वो तुसी इकट्ठे रहंदे सिम वो ठीक है? नहीं, गल ये आ जी के जेड़ा कायदे आजम दा फैसला सी जी जी, वो कायदे आजम दा फैसला नहीं। हां जी, बाकी वो कुदरत दा फैसला सी। जिस तरह तुहानू मैं दस्या के अपने वो हक बहू वाले जी जी, उन्होंने रसाला मैं पिछले साल उन्होंने छाया होया सी, ओदे विच उन्होंने दसिया सी कि कायदे आजम बदजन हो के चले गया सी इथों जी जी, ते ए फिर नबी पाक सल्लल्लाहु अलैहि वसल्लम ख्वाब विच जी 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 बिल्कुल बिल्कुल मोहम्मद अली जनाब नूं मिले ने। हां जी, ते कहा मोहम्मद अली मैं तैनूं हुक्म दिना तू वापस जा, उथे जाके मुसलमानों की मांग डोर संभाल जी जी, और कहते आके फिर बहुत एक मुख्तसर अरसे विच जी जी उन्हें आके पाकिस्तान हासिल किया। उस जमाने च यह सुनते सड़े एंटी पाकिस्तान लोग ने सू कहते होंगे सन और तुम ए गल के समझते हो, ये तो उर्दू नहीं समझ सकता तो तुम जी अंग्रेजी बोलना समझ लेंगे हो। तो साढ़े जड़े लोग ने ना वो कहते होंगे सन ये जो कहता है सच कहता है, ये सच कहता है। हाँ, लेकिन मैं एक कहगा कि बंदा गलती का पुतला है, हर बंदे को गलती होंगी हुई है। आदम अलैहिस्सलाम को भी गलती हुई ते असी आज जो कुछ देख रहे हैं। तोड़े पिंड दा की नाम है जिथे बैठे हो? ऐसा कुल्ला मंडियाला। तहसील केड़ी है? तहसील जिला नारोवाल। माशाल्लाह, इस वक्त कुल्ले मंडियाले बैठे हो? हाँ, कुल्ले मंडियाले। ए मेरा सामने घर है। इत्थे कोई सिख भी रहिंदे हो तुसी इस पिंड? ए है ही सिखां दा पिंड सी। सारे सिखां दा सी? सिखां दा पिंड। सिख दौड़ गए इत्थों फिर? ਉਹ ਜੀ ਗੱਲ ਜਦੋਂ ਫਿਰ ਅੱਗ ਲੱਗੀ, ਉੱਧਰ ਅੱਗ ਲੱਗੀ ਈਸਟ ਪਾਕਿਸਤਾਨ ਈਸਟ ਪੰਜਾਬ ਵਿੱਚ ਅਤੇ ਵੈਸਟ ਪੰਜਾਬ ਵਿੱਚ ਵੀ ਅੱਗ ਲੱਗੀ। ਉਹ ਵੀ ਉੱਧਰੋਂ ਦੇ ਗਏ ਇੱਥੋਂ? ਸਿੱਖ ਵੀ ਰੋਂਦੇ ਗਏ ਇੱਥੋਂ ਜੀ? ਸਿੱਖ ਵੀ ਮੈਂ ਕਿਹਾ ਰੋਂਦੇ ਗਏ ਘੱਸਦੇ ਗਏ ਇੱਥੋਂ? ਬਸ ਉਹ ਵੀ ਇਸੇ ਤਰ੍ਹਾਂ ਹੀ ਗੱਲ ਇਹ ਆ ਕਿ ਉਸ ਇੱਕ ਹਵਾ ਚੱਲ ਗਈ ਸੀ ਜੀ, ਖੌਫ ਜ਼ਦਾ, ਹਰ ਬੰਦਾ ਖੌਫ ਜ਼ਦਾ ਸੀ।
जेडे इधर गैर मुस्लिम सन वो भी खौफ ज्यादा सन, जेडे उधर मुस्लिम सन वो भी खौफ ज्यादा सन, बल्कि खौफ ज्यादा नहीं उन्हां दा कतलेआम हो रहा सी। इधर कतलेआम उन्हां नहीं होया, इत्थे ज़ैलदार दा पिंड है, ज़ैलदार सी इत्थे, इत्थे ज़ैलदार रहिंदे सी। ਇਹ ਸਾਹਮਣੇ ਉੱਚਾ ਜਿਹਾ ਮਕਾਨ ਜਿਹੜਾ ਹਾਂ ਚਬਾਰਾ, ਇਹ ਡਿਪਟੀ ਸੀ। ਅੱਛਾ, ਕੀ ਨਾਂ ਸੀ ਉਹਦਾ? ਨਾਂ ਨਹੀਂ ਮਨੋਂ ਮੈਂ ਸੇ ਨਹੀਂ ਹੋਣਾ। ਨੰਦ ਸਿੰਘ, ਨੰਦ ਸਿੰਘ, ਨੰਦ ਸਿੰਘ, ਨੰਦ ਸਿੰਘ, ਨੰਦ ਯਾਰ ਹਲੇ ਮਨੋਂ ਨਹੀਂ ਯਾਰ, ਮਨੋਂ ਯਾਰ ਨਹੀਂ ਰਹੀ ਯਾਰ। ਸਰ ਪੇੜੀ ਸਿੱਖਾਂ ਦਾ ਸੀ ਬੜਾ ਅੱਛਾ ਅੱਛਾ ਇਸ ਲਾਗੇ ਦਾ। ਅੱਛਾ ਅੱਛਾ, ਜ਼ਿਆਦਾ ਬਾਠਾਂ ਵਾਲਾ, ਬਾਠਾਂ ਵਾਲੇ ਸਿੱਖ ਬੜੇ ਸਨ। ਅੱਛਾ ਅੱਛਾ, ਇਸ ਪਿੰਡ ਚ ਬੜਾ ਮਰਕਜ਼ ਸੀ ਸਿੱਖਾਂ ਦਾ, ਦੁਆਬਾ ਨਵੀਂ ਨੰਗੀ ਦੁਆਬਾ, ਦੁਆਬਾ ਪੂਰਾ ਸਿੱਖਾਂ ਦਾ। ਅੱਛਾ ਅੱਛਾ, ਸਾਡੇ ਜਸਰ ਦੇ ਸਾਹਮਣੇ। ਬਿਲਕੁਲ ਠੀਕ, ਬਿਲਕੁਲ ਠੀਕ। ਬਾਬੇ ਦੀ ਇਜਾਜ਼ਤ ਲਓ ਹੋਰ ਤੇ ਉਹਨਾਂ। ਹਾਂਜੀ ਹਾਂਜੀ ਬਾਬਾ ਜੀ, ਬਹੁਤ ਬਹੁਤ ਮਿਹਰਬਾਨੀ।